सत श्री अकाल जी सारिਆਂ ਨੂੰ। मैं ਤੇ ਅਵੀ ਵੀਰਾ ਆਏ ਹੋਏ ਸੀਗੇ ਕਾਰਤਵਾਨ ਤੇ ਅਚਾਨਕ ਅਵੀ ਵੀਰੇ ਦੇ WhatsApp ਤੇ ਇੱਕ ਗਰੁੱਪ ਦੇ ਵਿੱਚ ਨੋਟੀਫਿਕੇਸ਼ਨ ਆਉਂਦਾ ਕਿ ਕੁਝ ਲੋਕ ਇੱਕ ਡੌਗ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਫਿਰ ਅਸੀਂ ਪਹੁੰਚੇ ਉਸ ਜਗ੍ਹਾ ਤੇ ਐਂਡ ਜਾ ਕੇ ਦੇਖਦੇ ਹਾਂ ਕਿ ਡੌਗ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਹੋ ਚੁੱਕੀ ਹੈ। ਉਹਨਾਂ ਨੇ ਉਸ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੱਥਰਾਂ ਨਾਲ ਐਂਡ ਡੰਡਿਆਂ ਦੇ। ਕਲਪ੍ਰਿਟ ਸਾਰੇ ਭੱਜ ਚੁੱਕੇ ਸੀਗੇ। ਆਹ ਮੁੰਡਿਆਂ ਨੇ ਇਸ ਡੌਗ ਨੂੰ ਰੈਸਕਿਊ ਕਰਨ ਲਈ ਇਹਨੂੰ ਹਸਪੀਟਲ ਲੈ ਜਾਣ ਲਈ ਇੱਕ ਰੇੜੀ ਬੁਲਵਾਈ ਐਂਡ ਉਸ ਵਿੱਚ ਉਹਨੂੰ ਰੱਖਿਆ ਐਂਡ ਹਸਪੀਟਲ ਲੈ ਗਏ। ਫਿਰ ਸ਼ਾਮ ਨੂੰ ਸਾਨੂੰ ਪਤਾ ਚੱਲਦਾ ਕਿ ਉਹ ਡੌਗ ਬਚ ਗਿਆ। ਇਸ ਗਰੁੱਪ ਦੇ ਵਿੱਚ ਛੋਟੇ ਛੋਟੇ ਟੀਨੇਜਰਸ ਵੀ ਨੇ ਜੋ ਬਹੁਤ ਜ਼ਿਆਦਾ ਮੋਟੀਵੇਟ ਕਰ ਰਹੇ ਨੇ ਆਪਣੀ ਸੋਸਾਇਟੀ ਨੂੰ।